ਰਿਸ਼ਵਤ ਲੈਣ ਵਾਲੇ ਬਿਜਲੀ ਬੋਰਡ ਦੇ ਲਾਈਨਮੈਨ ਨੂੰ 5 ਸਾਲ ਦੀ ਸਜ਼ਾ ਹੋ ਗਈ ਹੈ। ਜੀ ਹਾਂ, 4000 ਰੁਪਏ ਦੀ ਰਿਸ਼ਵਤ ਲਈ ਸੀ, ਜਿਸ ਦੇ ਕਰਕੇ ਇਸ ਨੂੰ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਇਸ ਨੂੰ ਸਜ਼ਾ ਸੁਣਾਈ ਗਈ ਹੈ। 4000 ਰੁਪਏ ਪਿੱਛੇ 5 ਸਾਲ ਦੀ ਸਜ਼ਾ ਤੇ 10000 ਰੁਪਏ ਅਦਾਲਤ ਦੇ ਵਿੱਚ ਜੁਰਮਾਨਾ ਭਰਨਾ ਪਵੇਗਾ। ਤਾਂ ਲੁਧਿਆਣਾ ਦੀ ਕੋਰਟ ਦੇ ਵੱਲੋਂ ਇਹ ਫੈਸਲਾ ਸੁਣਾਇਆ ਗਿਆ। ਬਿਜਲੀ ਬੋਰਡ ਦੇ ਵਿੱਚ ਤੈਨਾਤ ਲਾਈਨਮੈਨ ਜੋ ਕਿ 4000 ਰੁਪਏ ਦੀ ਰਿਸ਼ਵਤ ਲੈਂਦਾ ਫੜਿਆ ਗਿਆ ਸੀ, 6000 ਰੁਪਏ ਦੀ ਉਸਨੇ ਟਰਾਂਸਫਾਰਮਰ ਬਦਲਾਉਣ ਲਈ ਰਿਸ਼ਵਤ ਮੰਗੀ ਸੀ, 4000 ਰੁਪਏ ਦੇ ਵਿੱਚ ਡੀਲ ਤੈਅ ਹੋਈ। 7 ਜਨਵਰੀ 2020 ਨੂੰ ਮੁਦਾਈ ਨੂੰ ਉਸਨੇ ਬੱਸ ਅੱਡੇ ਯੋਧਾ ਦੇ ਵਿੱਚ 4000 ਰੁਪਏ ਦੀ ਰਿਸ਼ਵਤ ਲੈਣ ਲਈ ਇੱਕ ਸ਼ਖਸ ਨੂੰ ਬੁਲਾਇਆ, ਜਿੱਥੇ ਕਿ ਮੁਦਈ ਵੱਲੋਂ ਵਿਜੀਲੈਂਸ ਨੂੰ ਕੀਤੀ ਗਈ ਸ਼ਿਕਾਇਤ ਤੇ ਵਿਜੀਲੈਂਸ ਨੇ ਦੋਸ਼ੀ ਨੂੰ ਰੰਗੇ ਹੱਥੀ 4000 ਰੁਪਏ ਲੈਂਦੇ ਗ੍ਰਿਫਤਾਰ ਕਰ ਲਿਆ। ਤੇ ਅੱਜ 3 ਸਾਲ ਬਾਅਦ ਮਾਣਯੋਗ ਜੱਜ ਅਜੀਤ ਅਤਰੀ ਦੇ ਵੱਲੋਂ ਦੋਸ਼ੀ ਨੂੰ 5 ਸਾਲ ਦੀ ਸਜ਼ਾ ਸੁਣਾਈ ਗਈ ਹੈ। ਤਾਂ ਮਹਿਜ਼ 4000 ਰੁਪਏ ਦੀ ਰਿਸ਼ਵਤ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਸ ਸਰਕਾਰੀ ਮੁਲਾਜ਼ਮ ਨੂੰ ਮਹਿੰਗੀ ਪਈ ਹੈ। ਤੇ ਹੁਣ 10000 ਰੁਪਏ ਦਾ ਜੁਰਮਾਨਾ ਵੀ ਭਰਨਾ ਪਵੇਗਾ ਤੇ 5 ਸਾਲ ਆਪਣੇ ਪਰਿਵਾਰ ਤੋਂ ਇਹ ਦੂਰ ਵੀ ਰਹੇ। ਤੁਹਾਡੇ ਕੀ ਵਿਚਾਰ ਨੇ ਇਸ ਖਬਰ ਤੇ, ਕਮੈਂਟ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ। ਇਸ ਤਰ੍ਹਾਂ ਜੀ, ਇੱਕ FIR ਨੰਬਰ 1 ਡੇਟਡ 7/1 ਅਧੀਨ ਧਾਰਾ 7 PC ਐਕਟ ਵਿਜੀਲੈਂਸ ਬਿਊਰੋ ਵੱਲੋਂ ਦਰਜ ਕੀਤਾ ਗਿਆ ਸੀ ਮਾਧੋ ਰਾਮ ਲਾਈਨਮੈਨ ਦੇ ਖਿਲਾਫ਼, ਜੋ ਕਿ ਬਿਜਲੀ ਮਹਿਕਮੇ ਦੇ ਵਿੱਚ ਬਤੌਰ ਲਾਈਨਮੈਨ ਤੈਨਾਤ ਸੀ। ਮਿਤੀ 7/1 ਨੂੰ ਵਿਜੀਲੈਂਸ ਵੱਲੋਂ ਦੋਸ਼ੀ ਨੂੰ 4000 ਰੁਪਏ ਦੀ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀ ਗ੍ਰਿਫਤਾਰ ਕੀਤਾ ਗਿਆ ਸੀ। ਮੁਕੱਦਮਾ ਦੇ ਮਦਈ ਸਵਰਨ ਸਿੰਘ ਵੱਲੋਂ ਟਰਾਂਸਫਰ ਬਦਲੀ ਕਰਵਾਉਣ ਲਈ ਦਰਖਾਸਤ ਦਿੱਤੀ ਗਈ ਸੀ, ਜਿਸ ਨੂੰ ਬਦਲਣ ਦੇ ਐਵਜ਼ ਦੇ ਵਿੱਚ ਦੋਸ਼ੀ ਨੇ ਮਦਈ ਕੋਲੋਂ 6000 ਰੁਪਏ ਰਿਸ਼ਵਤ ਦੀ ਮੰਗ ਕੀਤੀ, ਮਗਰ ਇਹਨਾਂ ਦੀ ਡੀਲ ਆਪਸ 4000 ਰੁਪਏ ਦੀ ਹੋ ਗਈ ਸੀ ਅਤੇ ਮਿਤੀ 7/1 ਨੂੰ ਦੋਸ਼ੀ ਨੂੰ ਬੱਸ ਅੱਡਾ ਯੋਧਾ ਵਿਖੇ ਵਿਜੀਲੈਂਸ ਵੱਲੋਂ ਟਰੈਪ ਕਰਕੇ 4000 ਰੁਪਏ ਦੀ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀ ਗ੍ਰਿਫਤਾਰ ਕੀਤਾ ਗਿਆ ਸੀ। ਮੁਕੱਦਮਾ ਨੂੰ ਸਾਬਤ ਕਰਨ ਲਈ ਪ੍ਰੋਸੀਕਿਊਸ਼ਨ ਨੇ ਅਦਾਲਤ ਵਿੱਚ ਕੁੱਲ 13 ਗਵਾਹ ਕਰਵਾਏ, ਡਿਫੈਂਸ ਵੱਲੋਂ ਵੀ ਇਹਦੇ ਵਿੱਚ ਜਿਰਾ ਕੀਤੀ ਗਈ, ਪਰ ਮਾਣਯੋਗ ਅਦਾਲਤ ਨੇ ਪ੍ਰੋਸੀਕਿਊਸ਼ਨ ਦੇ ਵੱਲੋਂ ਪੇਸ਼ ਕੀਤੀ ਗਈ ਸ਼ਹਾਦਤ ਅਤੇ ਦਲੀਲਾਂ ਨਾਲ ਸਹਿਮਤ ਹੁੰਦੇ ਹੋਏ ਦੋਸ਼ੀ ਨੂੰ 7 ਧਾਰਾ 7 PC ਐਕਟ ਤਹਿਤ 5 ਸਾਲ ਦੀ ਸਜ਼ਾ ਅਤੇ 10000 ਰੁਪਏ ਦੀ ਸਜ਼ਾ ਜੁਰਮਾਨੇ ਦੀ ਸਜ਼ਾ ਦਾ ਹੁਕਮ ਸੁਣਾਇਆ ਜੀ। ਦੋਸ਼ੀ ਮਹਿਕਮਾ ਬਿਜਲੀ ਮਹਿਕਮੇ ਦੇ ਵਿੱਚੋਂ ਕਰੀਬ 2 ਸਾਲ ਪਹਿਲਾਂ ਰਿਟਾਇਰ ਹੋ ਚੁੱਕਾ ਸੀ। ਇਹ ਮਾਣਯੋਗ ਅਦਾਲਤ ਡਾਕਟਰ ਅਜੀਤ ਅਤਰੀ ਦੀ ਕੋਰਟ ਦੇ ਵਿੱਚ ਦੋਸ਼ੀ ਦੇ ਖਿਲਾਫ਼ ਫੈਸਲਾ ਸੁਣਾਇਆ ਗਿਆ ਜੀ।